सा जो फीडबैक मिला था? वारंटी की बात करूँ तो कस्टमर बहुत ही ज़्यादा पसंद है कि आपने इस तरीके की वारंटी दी जैसी कि किसी और कंपनी में उन्हें नहीं मिलेगी। और उससे भी बड़ी बात, कस्टमर ने हमारे डीलर की भी बहुत तारीफ की कि वो हमें किसी भी सिचुएशन में कोई भी दिक्कत आती है तो हमें सुनते हैं, भले उसका निवारण आज हो या कल हो, बट हमारी कंपनी के माध्यम से और डीलर के माध्यम से सुनवाई। ਅੱਜ ਮੋਗਾ ਦੇ ਵਿੱਚ ਜੋ ਸੀਐਟ ਦੀ ਕਸਟਮਰ ਦੀ ਟਰੱਕ ਦੇ ਰੇਡੀਅਲ ਟੈਸਟ ਜੋ ਐਕਸਟਰਾ ਵਾਰੰਟੀਆਂ ਆਈਆਂ ਸੀਗੀਆਂ ਉਹਦੀ ਬਾਬਤ ਕਸਟਮਰਾਂ ਨਾਲ ਡਿਸਕਸ ਕੀਤਾ ਗਿਆ, ਕਿਉਂਕਿ ਬਾਹਲਾ ਤਕਰੀਬਨ ਟਰੱਕ ਦੇ ਰੇਡੀਅਲ ਟਾਇਰ ਦੇ ਵਿੱਚ ਹੀ ਦੱਸਿਆ ਗਿਆ ਇਹਦੇ ਵਿੱਚ ਵੀ ਰੇਡੀਅਲ ਦੂਸਰੀਆਂ ਕੰਪਨੀਆਂ ਨੂੰ ਕਿਵੇਂ ਬਿਹਤਰ ਹੈ। ਉਸ ਦੇ ਵਿੱਚ ਸਾਈਡ ਤੋਂ ਜੋ ਪੀਠ ਤੋਂ ਟਾਇਰ ਫਟਦਾ ਹੈ ਅੱਧੇ ਟਾਇਰ ਤੱਕ ਉਹ ਕੰਪਨੀ ਨੇ ਪਾਸ ਕਰ ਦਿੱਤਾ, ਸਾਈਡ ਤੋਂ ਜੇ ਆਪਾਂ ਕੋਈ ਟਾਇਰ ਪਾਉਂਦਾ ਹੈ ਉਹ ਵੀ ਪਾਸ ਕੀਤਾ ਹੈ। ਇਹ ਹੋਰ ਕਿਸੇ ਕੰਪਨੀ ਦੀਆਂ ਗਰੰਟੀਆਂ ਨਹੀਂ ਹੈ। ਸੀਐਟ ਨੇ ਐਕਸਟਰਾ 50% ਕਸਾਈ ਤੱਕ ਪਾਸ ਕੀਤੇ ਹੈ ਅਤੇ ਕਸਟਮਰਾਂ ਨੂੰ ਇਹਦਾ ਵੱਧ ਤੋਂ ਵੱਧ ਲਾਹਾ ਲੈਣਾ ਚਾਹੀਦਾ ਹੈ। ਬਾਕੀ ਜੋ ਸਰਵਿਸ ਹੈ, ਕੋਈ ਕਲੇਮ ਦਾ ਟਾਇਰ ਹੁੰਦਾ 24 ਘੰਟੇ ਦੇ ਵਿੱਚ ਕੰਪਨੀ ਸਰਵਿਸ ਦਿੰਦੀ ਹੈ, ਕੋਈ ਇਹਦਾ ਕੋਈ ਡਿਲੇ ਨਹੀਂ ਕਰਦੇ ਵੀ 10 ਦਿਨਾਂ ਤੇ 15 ਦਿਨ ਤੇ ਤਾਂ ਉਸੇ ਦੇ ਲਈ ਗੈਸ ਤੋਂ ਕਰਦੀ। ਇਹ ਚੀਜ਼ ਤੋਂ ਕਸਟਮਰ ਬਹੁਤ ਸੰਤੁਸ਼ਟ ਹੈ, ਕਿਉਂਕਿ ਉਹ ਟਾਇਰ ਵੇਚਣਾ ਹੁੰਦਾ ਸਾਰੀਆਂ ਕੰਪਨੀਆਂ ਬਹੁਤ ਕੁਛ ਦਿੰਦੀਆਂ ਗੱਲਾਂ ਦੇ ਵਿੱਚ ਅਤੇ ਅੱਜ ਜਦੋਂ ਦਵਾਈ ਦੀ ਹੁੰਦੀ ਉਦੋਂ ਕੋਈ ਨਹੀਂ ਸੁਣਦਾ, ਪਰ ਇਸ ਕੰਮ ਦੇ ਵਿੱਚ ਸੀਐਟ ਸਾਰਿਆਂ ਨੂੰ ਟੋਕਦੇ ਹੈ ਕਿ ਅੱਜ ਵਾਤਾਵਰਨ ਦਾ ਮਾਰਕੀਟ ਵਿੱਚ ਇਹ ਕਸਟਮਰ ਤੋਂ ਉਮੀਦ ਕਰਦੇ ਹਾਂ ਵੀ ਸਾਡਾ ਸਹਿਯੋਗ ਤੁਸੀਂ ਕਰੋ, ਕੰਪਨੀ ਤੁਹਾਡੇ ਨਾਲ ਖੜੀ ਹੈ, ਡੀਲਰ ਤੁਹਾਡੇ ਨਾਲ ਖੜਾ ਹੈ। ਆਪਾਂ ਇੱਕ ਪਰਿਵਾਰ ਦੇ ਤੌਰ 'ਤੇ ਆਪਾਂ ਅੱਗੇ ਵਧ ਰਹੇ ਹਾਂ। ਸੀਐਟ ਨੂੰ ਆਉਣ ਵਾਲੇ ਟਾਈਮ ਦੀ ਕਿਉਂਕਿ ਟੌਪ ਦੇ ਲੈਵਲ ਦੀਆਂ ਕੰਪਨੀਆਂ ਸਾਰਿਆਂ ਨੂੰ ਕ੍ਰੋਸ ਕਰਕੇ